खुश आंदे तुहानू प्रोग्राम विच कहने आ राजा वास साहब साडे नाल ने जनाब खुशकिस्मती साडी के मेरी बड़ी ख्वाहिश सी कि अल्लाह ताला मैनू मौका दे ते इन्हां कोल जितनी भी माजी दियां यादां ने इक तादियां कीतियां जाण और तुहाडे लोकां तक पहुंचाईयां जाण क्योंकि इन्हां दी जिंदगी जिहड़ी है इह खिदमात दे हवाले नाल भरपूर तरीके नाल इहदे जिहड़े ने तजर्बात ने और मैं ये चाहवांगा कि सारे तजर्बात जिहड़े ने साडे नाल शेयर करन ताकि आने वाला जरा एक तकन आला बंदा है या नवी नसल जो तकेगी इस प्रोग्राम सुनेगी तो उन्होंने भी इंस्पायरेशन होगी कि वाकई माजी के साडे पाकिस्तान के तहसील खारिया खारिया शहर के यहोजी शख्सियात अपनी खिदमात पेश कर दी रही। अच्छा राय साहब जिथों असी गल खत्म की प्रोग्राम के पहले से के एक तो पीछे की वजह तो काफ़ी लोगों बाहर के लोगों सहूलत मिली और काफ़ी अरसा तक ये सिलसिला उन्होंने चलता रहा और जाहिर है जेडे लोग ऐसे भी सन जिन्हों को गुंजाइश नहीं होंगी सी तो भी काफ़ी हद तक उन्होंने मदद भी करते थे तो मजीद ये बारे च कोई अगर दसना चाहो नहीं तो अगे फिर चलते हैं फिर मजीद यही है जी कि असी मैं सहूलत दी सी कि जिहड़े खारियां दे लोक ने इस सहूलत नूं नजरअंदाज नहीं कर सकते भुल नहीं सकते हैं क्योंकि उस वेले टैलीफोन लगना एक बड़ा मुश्किल मसला सी बल्कि मैं ते कोशिश करके ते अयूब गोंदल साहब नाल दोस्ती सी उत्थे उन्होंने पिंड आलमपुर गोंदल टैलीफोन लगवाया और मंडीरी मैं चौधरी अकरम असलम साहब सन उन्हां नाल दोस्ती सी उन्हां दे घर दोनों गांवां दे विच इक दिन विच मैं टैलीफोन लगवाए ने इह मेरा बड़ा वड्डा कारनामा सी कि उन्हां पिंड दे विच मैं टैलीफोन लगवा के उन्हां नूं सहूलत पहुंचाई। अच्छा राय साहब ये तो एक सहूलत तुसीं लोकां दे सामने पेश कीती सियासी वाले नाल भी दस्सिया। अच्छा समाजी वाले नाल मैं चाहवांगा कि इस हवाले नाल तुहाडी कोई खिदमात ने जिहड़ियां खारियां दे लोकां वास्ते या उस दौर दे विच जिन्नी शख्सियात नूं तुसीं मिलदे रहे हो अगर उन्हां दा तुसीं कोई अपने तजर्बात शेयर करना चाहो। सब तो पहले तो मैं जनाब जिहड़े बहुत ज़्यादा करीब रहे चौधरी फजल अली साहब दे नाल सुबह तो लैके शाम तक मैं चूंकि इलैक्शनां विच वी गया सब कुछ मतलब है उन्हां दे नाल मेरा सी बड़ा प्यार मैनूं करदे सन शौकत करदे सन और बल्कि जिसले ओह रिटायर होके सदरे पाकिस्तान तो घर आए ने ते सब तो पहला बंदा मैं वहां के फैमिली नाल मैनूं उन्हां खाने की लाहौर दावत दित्ती हुसैन चौक च और वह इंतहाई शौकत फरमाते सन। उस तो बाद ब्रिगेडियर साहब दाद खान साहब जिहड़े ने उन्हां दा मैं बड़ा वह मैनूं प्यार करदे सन मेरे उस समाजी कमां की वजह तो या मेरे एक अच्छे मतलब है पार्टी के वर्कर होने की वजह तो मेरे नाल उन्हां दा बड़ा खास लगाव सी। तीसरा अलग चौधरी जौहर लाई साहब की पार्टी नाल मेरा तलक नहीं सी मगर हकीम सरदार खान साहब के इलैक्शन से दो बारी चौधरी जौहर लाई साहब के घर तो उन्हें मनु बुलाया कि बास नूं बुलाओ और मेरे नाल पीर पगाड़ा साहब की गल्लां शेयर करते रहे बड़िया मतलब मेरे नाल उन्हां दा प्यार मुहब्बत हो गया और यानी उन्हें मैं बड़ा एप्रीशिएट किया मेरे कमां की वजह तो मगर मैं चूंकि पीपल पार्टी का बंदा सा वह मेरे समाजी कमां दे और या मेरे एक मुखलस होने की वजह तो मेरी बड़ी कदर करते सन चौधरी जौहर लाई साहब। खारिया के ग्रुपिंग के विच अगर जाइए तो चौधरी नेक आलम साहब नाल भी मेरा बड़ा तलक रहा है वह इन्हां दे मसीहा सन और सी पाकिस्तानियां बाहर भेजे उन्होंने मैं बड़ा अच्छा टाइम गुजारिया मगर उन्होंने पार्टी का नहीं सा मैं ऑल पाकिस्तान पार्टी पार्टी के चेयरमैन प्लेटफार्म नेक आलम साहब दियां भुट्टो साहब का मैनीफेस्टो मिलता जुलता है एम एस सी एग्रीकल्चर सन चो नेक आलम साहब और माशाला एक बहुत ही वसी दिमाग दे आदमी के इन्होंने बाहर दे ढूंढ के मुल्क ते लोकां नूं आवाज दित्ती कि आओ भाई मैं तुहानूं बाहर भेजा चले उन्होंने लोगों को उधार भी बाहर भेजा कि भाई बाहर जाके कमा के मैं पैसे भेज दो बिल्कुल सच्ची। अच्छा साहब उन्होंने बच्चों के विचों कोई सियासत के विच कोई नहीं कोई मकार आलम सी उन्होंने पोतरा अच्छा उन्हें बड़ा भरपूर किरदार अदा किया है अच्छा ते सियासत खारियां दी ठीक है और मेरा उस तो बाद तलक जरा जी असगर कैरा साहब एक बेहतरीन इंसान सन बड़े प्यारे इंसान सन और दोस्तों का ख्याल रखने वाले सन और उन्होंने नाल नाल मेरा मंजूर शाह साहब नाल भी एक बड़ा अच्छा तलक रहा है। उस तो बाद मेरा उन्होंने लोगों की मैं गल करा जिन्हों नाल मैं लोकली मिलके ते अगे गेम सारी चलाई है या चलता रहा जेडे बहुत अच्छे नाँ ने जिन्हों राजा फजल अली साहब डॉक्टर शरीफ साहब चोई गुलाम अहमद छप्पर साहब
ਮਲਕ ਫਜ਼ਲ ਸੈਨਾ ਬਗਵਾਲ, ਇਹ ਉਹ ਲੋਕ ਨੇ, ਸੂਬੇਦਾਰ ਗੁਲਾਮ ਰਸੂਲ ਸਾਹਿਬ, ਇਹ ਉਹ ਲੋਕ ਨੇ ਜਿਨ੍ਹਾਂ ਦੇ ਖਾਰੀਆਂ ਵਾਸਤੇ ਸੋਚਿਆ ਔਰ ਕੁਝ ਖਾਰੀਆਂ ਵਾਸਤੇ, ਜਿਸ ਤਰ੍ਹਾਂ ਕੋਈ ਗੁਲਾਮ ਅਹਿਮਦ ਛੱਪਰ ਸਾਹਿਬ ਨੇ ਚੇਅਰਮੈਨੀ ਦੇ ਦੌਰਾਨ ਖਾਰੀਆਂ ਦੇ ਵਾਸਤੇ ਕੰਮ ਕੀਤਾ, ਔਰ ਉਸ ਤੋਂ ਬਾਅਦ ਇੱਕ ਬਰਖੁਰਦਾਰ ਜਿਹਦਾ ਨਾਂ ਸ਼ੇਖ ਹਫੀਜ਼ ਹੈ, ਮੈਂ ਉਸ ਤੋਂ ਬੜਾ ਹੀ ਇੰਪ੍ਰੈਸ ਹਾਂ ਕਿ ਉਸ ਬੰਦੇ ਨੇ ਚੇਅਰਮੈਨ ਬਣ ਕੇ ਖਾਰੀਆਂ ਵਾਸਤੇ ਖਿਦਮਾਤ ਵੀ ਆਪਣੀਆਂ ਦਿੱਤੀਆਂ ਨੇ, ਔਰ ਕੋਈ ਬੰਦਾ ਮਿਲਣ ਗਿਆ ਉਹਨੂੰ ਕੁਰਸੀ ਪੇਸ਼ ਕੀਤੀ ਹੈ ਔਰ ਉੱਠ ਕੇ ਮਿਲਿਆ ਔਰ ਨਾਲ ਖਾਣੇ ਦੀ ਆਫਰ ਕੀਤੀ ਹੈ, ਚਾਹ ਜ਼ਰੂਰ ਪਿਲਾਈ ਹੈ ਬੰਦੇ ਨੂੰ, ਇਹ ਸ਼ੇਖ ਹਫੀਜ਼ ਨੂੰ ਕ੍ਰੈਡਿਟ ਜਾਂਦਾ। ਉਹ ਇਹਦੀ ਚੇਅਰਮੈਨੀ ਦਾ ਜਿਹੜਾ ਦੌਰ ਹੈ ਉਹ ਬੜਾ ਇੱਕ ਸੁਨਹਿਰੀ ਦੌਰ ਤੁਸੀਂ ਕਹਿ ਸਕਦੇ ਹੋ ਸ਼ੇਖ ਹਫੀਜ਼ ਦਾ ਜਿਹੜਾ, ਅਤੇ ਇਹ ਸਾਰੇ ਦੋਸਤ ਜਿਹੜੇ ਨੇ ਇਹਨਾਂ ਨਾਲ ਮਿਲ ਕੇ, ਕਿਉਂਕਿ ਮੇਰਾ ਜ਼ਿਆਦਾ ਤਲਕ ਫਿਰ ਰਿਹਾ ਰਾਜਾ ਫਜ਼ਲ ਅਲੀ ਸਾਹਿਬ ਨਾਲ, ਇੱਕ ਅਜ਼ੀਮ ਇਨਸਾਨ ਸੀ, ਇੱਕ ਬਿਹਤਰੀਨ ਇਨਸਾਨ ਸੀ, ਔਰ ਉਸ ਇਨਸਾਨ ਨੇ ਕੋਈ ਵੀ ਗਰੀਬ ਗਿਆ ਉਹ ਉਹਦੀ ਗੱਲ ਸੁਣੀ ਹੈ ਔਰ ਉਹਦਾ ਕੰਮ ਕਰਾਇਆ। ਅਫੀਸਰ ਨਾਲ ਦੋਸਤੀ ਸੀ, ਔਰ ਕਦੇ ਵੀ ਜ਼ਿੰਦਗੀ ਵਿੱਚ ਮੈਂ ਇਸ ਤਰ੍ਹਾਂ ਨਹੀਂ ਕੀਤਾ ਕਿ ਕਿਸੇ ਕੋਲ ਕੋਈ ਪੈਸੇ ਲਏ ਹੋਣ ਅਤੇ ਅੱਗੇ ਕਿਸੇ ਅਫਸਰ ਨੂੰ ਦਿੱਤੇ ਹੋਣ, ਮੈਂ ਆਪਣੇ ਤਲਕ ਦੀ ਵਜ੍ਹਾ 'ਤੇ ਲੋਕਾਂ ਦੇ ਕੰਮ ਕਰਾਉਂਦਾ ਰਿਹਾ। ਨਾ ਮੈਂ ਸ਼ੇਖ ਸਾਹਿਬ ਕੋਈ ਡੀਪੂ ਲਿਆ ਪੀਪਲ ਪਾਰਟੀ ਕੋਲ, ਨਾ ਮੈਂ ਕੋਈ ਘਿਓ ਦਾ ਡੀਪੂ ਲਿਆ, ਮੈਂ ਆਪਣੀ ਲਾਈਫ ਜਿਹੜੀ ਇਸ ਤਰ੍ਹਾਂ ਹੀ ਗੁਜ਼ਾਰੀ, ਆਪਣਾ ਪੀ ਸੀ ਓ ਲਗਵਾਇਆ, ਨੈਸ਼ਨਲ ਬੈਂਕ ਆਫ ਪਾਕਿਸਤਾਨ ਨਾਲ ਮੇਰਾ ਤਲਕ ਸੀ, ਅਤੇ ਮੈਂ ਬਿਜ਼ਨਸਮੈਨ ਵੀ ਸਾਂ, ਮੇਰਾ ਇੱਕ ਅੱਛਾ ਜ਼ਿੰਦਗੀ ਦਾ ਵਕਤ ਗੁਜ਼ਰਿਆ ਅਤੇ ਉਹ ਮੈਂ ਆਪਣਾ ਉੱਥੇ ਕੰਪਲੀਟ ਕੀਤਾ ਖਾਰੀਆਂ ਦੇ ਵਿੱਚ ਆਪਣੀ ਲਾਈਫ ਦਾ। ਅੱਛਾ ਰਾਜ ਸਾਹਿਬ, ਪਾਕਿਸਤਾਨ ਕਿੰਨਾ ਅਰਸਾ ਤੁਸੀਂ ਗੁਜ਼ਾਰਿਆ ਤਕਰੀਬਨ, ਆਲਮੋਸਟ ਕਿੰਨੀ ਉਮਰ ਤੱਕ ਉੱਥੇ ਤੁਸੀਂ ਰਹੇ ਹੋ? ਮੈਂ ਪਾਕਿਸਤਾਨ ਆਲਮੋਸਟ ਇਹ ਕਹਿ ਸਕਦੇ ਹੋ ਕਿ ਮੈਂ 40 ਸਾਲ ਤੱਕ ਤਾਂ ਮੈਂ ਆਪਣੀ ਲਾਈਫ ਉੱਥੇ ਗੁਜ਼ਾਰੀ ਹੈ, ਮਗਰ ਇਨ ਦਾ 40 ਈਅਰਸ ਡਿਊਰਿੰਗ ਦਾ ਟਾਈਮ ਮੈਂ ਬਾਹਰ ਦੇ ਮੁਲਕਾਂ ਦਾ ਵੀ ਚੱਕਰ ਲਾਉਂਦਾ ਰਿਹਾ, ਜਾਂਦਾ ਰਿਹਾ, ਮੈਂ ਐਜ਼ ਅ ਲੀਡਰ ਮੈਂ ਬਾਹਰ ਦਾ ਚੱਕਰ ਕੀਤਾ। ਠੀਕ ਹੈ। ਅੱਛਾ, ਉਸ ਤੋਂ ਬਾਅਦ ਕਿਸ ਤਰ੍ਹਾਂ ਇਹ ਖਿਆਲ ਆਇਆ ਕਿ ਤੁਸੀਂ ਪਾਕਿਸਤਾਨ ਤੋਂ ਬਾਹਰ ਦੂਸਰੇ ਕਿਸੇ ਮੁਲਕ ਜਾ ਕੇ ਆਪਣਾ ਸਿਲਸਿਲਾ ਜਨਾਬ? ਸ਼ੇਖ ਸਾਹਿਬ, ਮੇਰਾ ਕੰਮ ਪੀਕ 'ਤੇ ਸੀ, PCO ਵੀ ਤੁਹਾਨੂੰ ਪਤਾ ਮੇਰੇ ਕੋਲ ਚੱਲ ਰਿਹਾ ਸੀ, ਦੁਨੀਆ ਜਹਾਨ, ਮੈਂ ਬੜਾ ਬਿਜ਼ੀ ਕੰਮ ਸੀ ਮੇਰਾ ਜੀ ਜੀ, ਅਤੇ ਉੱਥੇ ਅਲਬਦਰ ਇੰਟਰਪ੍ਰਾਈਜ਼ ਕੰਪਨੀ ਦਾ ਵੀ ਮੈਂ ਮਾਲਕ ਸਾਂ। ਅੱਛਾ। ਮੈਂ ਉਸ ਦੌਰਾਨ ਸੋਚਿਆ ਕਿ ਵੀ ਮੇਰੇ ਬੱਚੇ ਜਿਹੜੇ ਨੇ ਉਹ ਵੱਡੇ ਹੋਣਗੇ ਅਤੇ ਇਹਨਾਂ ਦੀ ਤਾਲੀਮ ਵੀ ਜਿਹੜੀ ਹੈ, ਮੇਰੇ ਖਿਆਲ 'ਚ ਅਗਰ ਇਹਨਾਂ ਨੂੰ ਮੈਂ ਬਾਹਰ ਲੈ ਜਾਵਾਂ ਅਤੇ ਇਹਨਾਂ ਅੱਛੀ ਤਾਲੀਮ ਹਾਸਲ ਕਰ ਸਕਦੇ ਨੇ, ਔਰ ਅਲਹਮਦੁਲਿਲਾ ਅੱਜ ਤੁਸੀਂ ਵੇਖ ਸਕਦੇ ਹੋ ਕਿ ਇੱਕ ਮੇਰਾ ਬੇਟਾ ਜਿਹੜਾ ਉਹ IT ਕੰਪਨੀ ਦਾ ਮਾਲਕ ਹੈ ਕੈਨੇਡਾ ਦੀ IT ਕੰਪਨੀ ਜਿਹੜੀ, ਜਿਹਦੇ ਵਿੱਚ ਉਹਨੇ ਪਾਕਿਸਤਾਨ 'ਚ ਵੀ ਆਪਣੀ ਖਿਦਮਾਤ ਦਿੱਤੀਆਂ ਨੇ ਔਰ 70 ਬੰਦੇ ਉੱਥੇ ਉਹਦੇ ਕੰਮ ਕਰ ਰਹੇ ਨੇ ਇਸਲਾਮਾਬਾਦ। ਠੀਕ ਹੈ। ਉਸ ਨਜ਼ਰੀਏ ਦੇ ਤਹਿਤ ਮੈਂ ਆਪਣੀ ਫੈਮਿਲੀ ਨੂੰ ਲੈ ਕੇ ਕੈਨੇਡਾ ਆਇਆ। ਅੱਛਾ। ਔਰ ਕੈਨੇਡਾ ਆ ਕੇ ਮੈਂ ਉੱਥੇ ਦਾ ਰੈਜ਼ੀਡੈਂਟ ਬਣਿਆ ਔਰ ਉਸ ਤੋਂ ਬਾਅਦ ਮੈਂ ਉੱਥੇ ਦਾ ਸਿਟੀਜ਼ਨ ਬਣਿਆ, ਮਗਰ ਮੇਰਾ ਜਿਹੜਾ ਦਿਮਾਗ ਜਾਂ ਮੇਰਾ ਪਿਆਰ ਜਿਹੜਾ ਉਹਨਾਂ ਲੋਕਾਂ ਨਾਲ ਔਰ ਆਉਣ ਵਾਲੀ ਨਵੀਂ ਜਨਰੇਸ਼ਨ ਜਿਹੜੀ ਹੈ ਉਹਨੂੰ ਆਪਣੀ ਜਿਹੜੀ ਪਹਿਚਾਣ ਹੈ ਉਹ ਭੁੱਲਣ ਨਹੀਂ ਦਿੱਤੀ ਹੈ ਕਿ ਬਈ ਰਾਜਾ ਬਾਸ ਖਾਰੀਆਂ ਵਿੱਚ ਕੋਈ ਆ, ਔਰ ਮੈਂ ਕਹਿ ਸਕਦਾ ਕਿ ਮੇਰੇ ਤੋਂ ਖੈਰ ਸੀਨੀਅਰ ਬੰਦੇ ਬੜੇ ਹੋਣਗੇ, ਮਗਰ ਮੇਰੇ ਲੈਵਲ ਤੱਕ ਜਿਹੜੇ ਪੁਰਾਣੇ ਸਿਆਸਤਦਾਨ ਜਾਂ ਜਿਹੜੇ ਨਾਮੀ ਗ੍ਰਾਮੀ ਬੰਦੇ ਉਹ ਗੁਜ਼ਰੇ ਨੇ ਉਹਨਾਂ ਨਾਲ ਮੇਰਾ ਇੱਕ ਬੜਾ ਜਿਹੜਾ ਹੈ ਉਹ ਤਲਕ ਰਿਹਾ, ਕਲੋਜ਼ ਤਲਕ ਰਿਹਾ, ਬਲਕਿ ਮੁਹਤਰਮਾ ਬੇਨਜ਼ੀਰ ਭੁੱਟੋ ਜਦੋਂ ਐਡਮਿੰਟਨ ਆਏ ਸਨ ਅਤੇ ਮੈਂ ਉਹਨਾਂ ਨੂੰ ਮਿਲਿਆ ਔਰ ਉਹਨਾਂ ਦੇ ਨਾਲ ਏਅਰਪੋਰਟ 'ਤੇ ਗਿਆ ਔਰ ਉਹਨਾਂ ਨੇ ਜਿਸ ਵੇਲੇ ਮੇਰੀ ਫਸਟ ਮੁਲਾਕਾਤ ਸੀ ਬੀਬੀ ਨਾਲ, ਉਹਨਾਂ ਮੇਰੀਆਂ ਜਿਸ ਵੇਲੇ ਮੇਰੇ ਨਾਲ ਮੀਟਿੰਗ ਕੀਤੀ ਔਰ ਉਹਨਾਂ ਮੈਨੂੰ ਕਿਹਾ ਕਿ ਮੈਂ ਬਦਨਸੀਬ ਹਾਂ ਕਿ ਅਬਾਸ ਤੇਰੇ ਜੇ ਬੰਦੇ ਨਾਲ ਮੇਰੀ ਪਾਕਿਸਤਾਨ ਮੁਲਾਕਾਤ ਨਹੀਂ ਹੋਈ, ਇਹ ਉਹਨਾਂ ਦੇ ਅਲਫਾਜ਼ ਸਨ, ਔਰ ਬੜੀ ਸ਼ੌਕਤ ਨਾਲ ਪਿਆਰ ਨਾਲ ਮੈਨੂੰ ਆਪਣੇ ਨੰਬਰ ਵੀ ਦੇ ਕੇ ਗਏ ਦੁਬਈ ਦੇ, ਮੇਰੇ ਉਹਨਾਂ ਨਾਲ ਗੱਲਬਾਤ ਵੀ ਹੁੰਦੀ ਰਹੀ ਔਰ ਬੀਬੀ ਜਿਹੜੇ ਨੇ ਮੇਰੇ ਤੋਂ ਬਹੁਤ ਹੀ ਜ਼ਿਆਦਾ ਸਨ ਕਿ ਬਈ ਤੂੰ ਪਾਕਿਸਤਾਨ ਕਦੇ ਉਹਨੂੰ ਮੇਰੀ ਮੁਲਾਕਾਤ ਹੁੰਦੀ ਅਤੇ ਮੈਂ ਬੜਾ ਅੱਛਾ ਹੁੰਦਾ, ਅਤੇ ਇਸ ਲੈਵਲ ਤੱਕ ਮੈਂ ਮੇਰੀ ਖਿਦਮਾਤ ਉੱਥੇ ਐਡਮਿੰਟਨ ਵੀ ਨੇ, ਚਾਹੇ ਉਹ ਐਜੂਟੇਸ਼ਨ ਹੋਵੇ ਕਸ਼ਮੀਰ ਦਾ ਜਾਂ ਕੁਛ, ਮੈਂ ਹਰ ਕੰਮ ਵਿੱਚ ਬੜ ਚੜ੍ਹ ਕੇ ਹਿੱਸਾ ਲਿਆ ਔਰ ਸਪੈਸ਼ਲੀ ਮੈਂ ਜਿਹੜੀਆਂ ਖਵਾਤੀਨ ਨੇ ਉੱਥੇ ਦੀਆਂ ਐਡਮਿੰਟਨ ਦੀਆਂ, ਮੈਂ ਉਹਨਾਂ ਨੂੰ ਪ੍ਰਮੋਟ ਕਰਨ ਵਿੱਚ ਭਰਪੂਰ ਹਿੱਸਾ ਲਿਆ ਔਰ ਉਹਨਾਂ ਨੂੰ ਕੀਤਾ ਜਿਸ ਹੱਦ ਤੱਕ ਕਰ ਸਕਾਂ, ਚਾਹੇ ਉਹ ਰੂਬੀ ਮਲਕ ਅਵਾਨ ਹੋਣ ਜਾਂ ਆਸ਼ਾ ਰਾਊਫ ਹੋਣ ਜਾਂ ਚਾਂਦ ਗੁੱਲ ਹੋਣ, ਮੈਂ ਹਰ ਗੱਲ ਦੇ ਵਿੱਚ ਕੋਸ਼ਿਸ਼ ਕੀਤੀ ਹੈ ਕਿ ਜਿਹੜੀਆਂ ਸਿਸਟਰਸ ਨੇ ਇਹਨਾਂ ਨੂੰ ਪ੍ਰਮੋਟ ਕੀਤਾ ਜਾਏ ਔਰ ਮੈਂ ਜਿਸ ਹੱਦ ਤੱਕ ਹੋ ਸਕਿਆ ਮੈਂ ਆਪਣੀ ਖਿਦਮਾਤ ਉਹਨਾਂ ਵਾਸਤੇ ਪੇਸ਼ ਕੀਤੀ ਔਰ ਐਡਮਿੰਟਨ ਦੇ ਹਰ ਕੰਮ ਵਿੱਚ, ਸਮਾਜਿਕ ਕੰਮ ਵਿੱਚ, ਸੋਸ਼ਲ ਕੰਮ ਵਿੱਚ, ਸਿਆਸੀ ਕੰਮ ਵਿੱਚ ਮੈਂ ਭਰਪੂਰ ਹਿੱਸਾ ਲਿਆ, ਅਲਹਮਦੁਲਿਲਾ ਅੱਜ ਐਡਮਿੰਟਨ ਦੇ ਵਿੱਚ ਮੇਰਾ ਇੱਕ ਮੁਕਾਮ ਹੈ। ਠੀਕ ਹੈ। ਹਰ ਸਿਆਸਤਦਾਨ, ਹਰ ਮਿਨਿਸਟਰ, ਹਰ MP, ਹਰ MLA ਮੇਰੀ ਜ਼ਾਤੀ ਤੌਰ 'ਤੇ ਇੱਜ਼ਤ ਕਰਦਾ। ਜੀ ਬਿਲਕੁਲ ਠੀਕ ਹੈ। ਅਤੇ ਮੁਹਤਰਮ ਨਾਜ਼ਰੀਨ, ਪ੍ਰੋਗਰਾਮ ਦੇ ਤੀਸਰੇ ਹਿੱਸੇ ਵਿੱਚ ਹੁਣ ਅਸੀਂ ਵਕਫਾ ਲੈਂਦੇ ਹਾਂ ਔਰ ਪ੍ਰੋਗਰਾਮ ਦੇ ਤੀਸਰੇ ਹਿੱਸੇ ਵਿੱਚ ਰਾਜਾ ਸਾਹਿਬ ਦੇ ਨਾਲ, ਕੈਨੇਡਾ ਦੇ ਹਵਾਲੇ ਨਾਲ, ਸਿਆਸੀ ਹਵਾਲੇ ਨਾਲ ਵੀ, ਸਮਾਜੀ ਹਵਾਲੇ ਨਾਲ ਵੀ,
ਗੁਫ਼ਤਗੂ ਕਰਾਂਗੇ ਤੇ ਤੁਸੀਂ ਪ੍ਰੋਗਰਾਮ ਦੇ ਨਾਲ ਨਾਲ ਰਹੋ। ਇੱਕ ਵਕਫਾ ਲੈਂਦੇ ਹਾਂ, ਵਕਫੇ ਤੋਂ ਬਾਅਦ ਦੁਬਾਰਾ ਤੁਹਾਡੀ ਖਿਦਮਤ ਚ ਹਾਜ਼ਰ ਹਾਂ।